लास्ट मीटिंग आ कल रात नू जावांगे असीं रात भी चल निकाली के चल कोई गल नहीं सुबह चलांगे ठीक है हुण असीं बार्डर कोले भाई आ जूत देख लो ए तो बिना मोर्चा नहीं जित्या जाना ਬਈ ਇਕੱਲੇ ਬੁੜਿਆਂ ਤੋਂ ਵੀ ਚੱਲ ਅਸੀਂ ਜੋਸ਼ ਨਾਲ ਕੰਮ ਕਰਦੇ ਹਾਂ ਉਹ ਹੋਸ਼ ਨਾਲ ਕਰਦੇ ਆ ਪਰ ਬਈ ਸਾਡੇ ਨਾਲ ਰਲਦੇ ਕਿਉਂ ਨਹੀਂ ਜੇ ਉਹ ਆਪਦੀ ਉੱਥੇ ਸਟੇਜ ਲਾਈ ਕੱਲ੍ਹ ਉਹਨਾਂ ਨੇ ਠੀਕ ਆ ਸਟੇਜ ਲਾਈ ਸਾਨੂੰ ਬੋਲਣ ਦਾ ਮੌਕਾ ਕਿਉਂ ਨਹੀਂ ਦਿੱਤਾ ਬਈ ਜੇ ਜੂਥ ਦੀ ਆਵਾਜ਼ ਦਬਾਈ ਜਾ ਰਹੀ ਹੈ ਜੇ ਜੂਥ ਨਾ ਹੋਵੇ ਅੱਗੇ ਬਈ ਕੀ ਮੈਂ ਵੀਡੀਓ ਪਾਈ ਹੈ ਹਾਂ ਪਾਈ ਆ ਨਾ ਬਈ ਜੂਥ ਜੇ ਨਾਲ ਤੁਰੂਗਾ ਫੇਰ ਹੀ ਮੋਰਚਾ ਫਤਿਹ ਹੋਣਾ ਬਈ ਅਗਲੇ ਪਿੱਛੇ ਵੀ ਤੁਹਾਨੂੰ ਪਤਾ ਜਦੋਂ ਪਿਛਲਾ ਮੋਰਚਾ ਉਹ ਵੀ ਬਈ ਬੈਰੀਕੇਡ ਯਾਰ ਬੁੜੇ ਥੋੜੀ ਭੰਨਣਗੇ ਯਾਰ ਠੀਕ ਆ ਫਿਰ ਸਾਡੀ ਗੱਲ ਕਿਉਂ ਨਹੀਂ ਮੰਨਦੇ ਇਹ ਸਹੀ ਹੈ ਨਾ ਬਈ ਬਈ 100 ਵਾਰ ਤਾਂ ਲਿਖਤੀ ਰੂਪ ਚ ਵਾਦਾ ਕੀਤਾ ਹੀ ਕਿ 100 ਵਾਰ ਬੰਦਾ ਨਹੀਂ ਦੇਖਿਆ ਬੰਦ ਕਰ 100 ਵਾਰ ਨੂੰ ਦਿੱਲੀ ਚੱਲਾਂਗੇ ਉਹ ਤੁਹਾਨੂੰ ਬੰਦਾ ਨਹੀਂ ਦਿੰਦਾ ਇੱਕ ਆਗੂ ਵੀ ਨਹੀਂ ਮਿਲਿਆ ਹੁਣ ਅਸੀਂ 12 ਵਜੇ ਚੱਲ ਅਸੀਂ 2 ਵਜੇ ਕਿਹਾ ਕਿ ਅਸੀਂ ਬਈ ਮੋਰ ਆਹ ਭੰਨਣਾ ਅਸੀਂ ਦਿੱਲੀ ਜਾਣਾ ਹੀ ਜਾਣਾ ਜੋ ਮਰਜ਼ੀ ਹੋ ਜੇ ਤੇ ਹੁਣ ਕਹੀ ਜਾਂਦੇ ਆ 21 ਤਰੀਕ ਜਦੋਂ 21 ਤਰੀਕ ਆ ਗਈ 21 ਤਰੀਕ ਤੋਂ ਬਾਅਦ ਕਹਿਣਗੇ 25 ਤਰੀਕ ਉਦੋਂ ਬਈ ਚੋਣ ਜਾਬਤਾ ਲੱਗ ਜਾਣਾ ਮੁੜ ਕੇ ਸਾਰਿਆਂ ਦੇ ਪੈਣਗੀਆਂ ਬਈ ਜੇ ਪਿੰਡ ਨੂੰ ਮੁੜੋਗੇ ਤਾਂ ਵੀ ਉਧਰੋਂ ਪੈਣਗੀਆਂ ਇਹ ਦੇਖ ਲਓ ਜਦੋਂ ਸਰਕਾਰ ਭੰਗੂਗੀ ਬਈ ਸਹੀ ਆ ਨਾ ਬਈ ਸਾਰੇ ਜਾਣੇ ਬਈ ਬਣ ਕੇ ਰਲ ਜੋ ਇਕੱਠੇ ਹੋ ਜੋ ਸਾਰੇ ਦਿੱਲੀ ਜਾ ਕੇ ਵੀ ਗੱਲ ਜਿਹੜੀ ਬਹਿ ਕੇ ਨਿਬੜੂਗੀ ਤਾਂ ਹੁਣ ਵੀ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਨੇ ਗਿਆ ਤਾਂ 21 ਦੀ ਜਿਹੜੀ ਤਰੀਕ ਦਿੱਤੀ ਹੈ ਸਹਿਮਤੀ ਨੂੰ ਲੈ ਕੇ ਬਈ ਦੇਖੋ ਮੀਟਿੰਗਾਂ ਅੱਗੇ ਕਿੰਨੀਆਂ ਹੋਈਆਂ ਅੱਗੇ ਕਿੰਨੀਆਂ ਮੀਟਿੰਗਾਂ ਹੋਈਆਂ ਮੀਟਿੰਗਾਂ ਨਾਲ ਹੀ ਕੰਮ ਚੱਲਣਾ 2 ਸਾਲ ਉੱਥੇ ਮੀਟਿੰਗਾਂ ਹੀ ਹੋਈ ਜੋ ਮਰਜ਼ੀ ਆ ਬਾਲੀਆਂ ਗੱਲਾਂ 'ਚ ਪੈਣਾ ਨਹੀਂ ਆਪਾਂ ਮੀਟਿੰਗ ਰੱਖੀ ਆ ਬਈ 2 ਵਜੇ ਮੀਟਿੰਗ ਐਸੇ ਪੰਪ ਤੇ ਖੋਸਾ ਸਾਹਿਬ ਨੇ ਗੱਲ ਕੀਤੀ ਆ ਵੀ ਮੈਂ ਆਵਾਂਗਾ ਛੋਟੀ ਮੀਟਿੰਗ ਅਸੀਂ ਕਮੇਟੀ ਬਣਾਉਣੀ ਆ ਆਪਦੀ ਠੀਕ ਆ ਜੇ ਉਹ ਲਿਖਤੀ ਰੂਪ 'ਚ ਦੇਣਗੇ ਵੀ ਹਾਂਜੀ ਅਸੀਂ ਬਾਰਡਰ ਭੰਨਾਂਗੇ ਤੇ ਫਿਰ ਤਾਂ ਠੀਕ ਆ ਤੇ ਜੇ ਉਹਨਾਂ ਨੇ ਨਾ ਭੰਨਿਆ ਬਈ ਪਹਿਲਾਂ ਅਸੀਂ ਇਹਨਾਂ ਦੇ ਖਿਲਾਫ ਅਸੀਂ ਬੋਲਾਂਗੇ ਇਸ ਤੋਂ ਬਾਅਦ ਉੱਧਰ ਨੂੰ ਜਾਵਾਂਗੇ ਅਸੀਂ ਕੁਝ ਨਹੀਂ ਲੈਣੀ ਇੱਥੇ ਬੈਠੇ ਹੋਏ ਨੂੰ ਦੇਣ ਕਿ ਬਈ 21 ਤੇ ਇਹ ਦੱਸ ਆ ਇਹ ਦੱਸ ਦੇ ਮਟੀਰ ਆ ਕੁਛ ਲੈਣਗੇ ਬਾਈ ਯਾਰ ਬੁੜੇ ਥੋੜੀ ਤੋੜਨਗੇ ਮੇਰੀ ਗੱਲ ਮੇਰੀ ਗੱਲ ਸੁਣੋ ਅਸੀਂ ਤੋੜਦੇ ਹਾਂ ਦਿੱਤਾ ਫਿਰ ਇਹਨਾਂ ਨੇ 1 ਮਿੰਟ ਜੇ 21 ਤਰੀਕ ਇਹਦਾ 19 ਦਾ ਵਿਸ਼ਵਾਸ ਕਰ ਲਿਆ ਸੀ ਨੇ ਸਾਰੇ ਵਿਸ਼ਵਾਸ ਕਰ ਲਏ 21 ਨੂੰ ਕੀ ਵਿਸ਼ਵਾਸ ਹੈ ਵੀ ਤੋੜਨਗੇ ਤਾਂ ਮੁੜ ਤੋਂ ਜਿਹੜੀ ਮੀਟਿੰਗ ਰੱਖੀ ਮੇਰੀ ਗੱਲ ਸੁਣੋ ਮਿੱਤਰੋ ਜੇ 13 ਤਰੀਕ ਨੂੰ ਸਾਨੂੰ ਇਹ ਕਹਿਣ ਦੇ ਵੀ ਅਸੀਂ ਤਾਂ ਭਾਈ ਇੱਥੇ ਬੈ ਨੌਜਵਾਨ ਨੂੰ ਇੱਥੇ ਬਹਿ ਜਾਓ ਆਪਾਂ ਦਿੱਲੀ ਜਾਂਦੇ ਨਹੀਂ ਇੱਕ ਤਾਂ ਪਤਾ ਕੀ ਕਰਨਗੇ ਹੋਰ ਵੀ ਖੜੇ ਨੇ ਆਏ ਹਰੇਕ ਤਰੀਕ ਤੇ ਮੀਡੀਆ ਵਾਲਾ ਵਾ ਹਰੇਕ ਤਰੀਕ ਦਿੰਦੇ ਸਾਨੂੰ ਇਹ ਉਸ ਤੋਂ ਬਾਅਦ ਬਹੁਤਾ ਕੀ ਬੋਲਾਂਗੇ ਦਿੱਲੀ ਚੱਲਾਂਗੇ ਇਹ ਦੋਗਲੀ ਗੱਲਾਂ ਕਿਉਂ ਕਰਦੇ ਯਾਰ ਸਾਡੀ JCB ਆਉਂਦੀ ਸੀ ਮੁੰਡਿਆਂ ਦੀ ਉਹ ਫੜੀ ਗਈ ਇਹਨਾਂ ਚੋਂ ਆਗੂ ਕੋਈ ਨਹੀਂ ਉੱਥੇ ਪਹੁੰਚਿਆ 2000 ਮੁੰਡਾ ਇਕੱਠਾ ਹੋ ਕੇ ਉਹਨੂੰ ਛਡਵਾਇਆ ਤੇ ਉਹ JCB ਗਿਆ ਸੀ ਫਿਰ ਇੱਥੇ ਲੈ ਕੇ ਆਉਂਦਾ ਦਾ ਇੱਥੇ ਕਿਉਂ ਨਹੀਂ ਲੈਂਦੇ ਮੇਰੀ ਗੱਲ ਸੁਣ ਲਓ ਮਿੱਤਰੋ ਅੱਗੇ ਪੁਲਿਸ ਦੀ ਗੱਡੀ ਲਾ ਕੇ ਪਿੱਛੇ ਪੁਲਿਸ ਦੀ ਗੱਡੀ ਲਾ ਕੇ ਓਏ ਚੁੱਪ ਕਰੋ ਬਾਈ ਦਾ ਸਾਰੀ ਗੱਲ ਦੱਸੂਗਾ ਅੱਗੇ ਪੁਲਿਸ ਦੀ ਗੱਡੀ ਲਾ ਕੇ ਪਿੱਛੇ ਪੁਲਿਸ ਦੀ ਗੱਡੀ ਲਾ ਕੇ ਉਹਨੂੰ ਉਹਨਾਂ ਦੇ ਪਿੰਡ ਵਾਪਸ ਛੱਡ ਕੇ ਆਏ ਇੱਥੇ JCB ਕਿਉਂ ਨਹੀਂ ਲੈ ਕੇ ਆਏ ਇਹ ਦੋਗਲੀਆਂ ਗੱਲਾਂ ਜਾਂ ਕਿਉਂ ਕਰਦੇ ਆ ਯਾਰ ਸਾਨੂੰ ਸਾਫ ਜੀ ਗੱਲ ਕਰਤਾ ਹੁਣ ਅੱਜ ਕਰਕੇ ਮੀਟਿੰਗ ਅਸੀਂ ਆਪਦੀ JCB ਲੈ ਆਵਾਂਗੇ ਸਾਡੇ ਜਿੰਨੇ ਕੀ ਹਿੰਮਤ ਹੈਗੀ ਆ ਆਪਦੀ ਲਿਆ ਕੇ ਜੂਥ ਨਾਲ ਜੂਥ ਸਾਡੇ ਨਾਲ ਜੁੜੇ ਸਾਰਿਆਂ ਨਾਲ ਗੱਲਬਾਤ ਅਸੀਂ ਤੋੜ ਕੇ ਵਿਖਾਵਾਂਗੇ ਬਾਰਡਰ ਕਿਵੇਂ ਤੋੜੀ ਗਿਆ ਕੈਮਰਾ ਮੇਰਾ ਵੀਰ ਆਪਾਂ ਬਾਈ ਜੀ ਦੀਪ ਸਿੱਧੂ ਦੀ ਸੋਚ ਤੇ ਖੜੇ ਆ ਉਹਦੀ ਸੋਚ ਤੇ ਖੜੇ ਆ ਅਸੀਂ ਬਾਈ ਦੀਪ ਸਿੱਧੂ ਸੋਚ ਤੇ ਖੜੇ ਆ ਅਸੀਂ ਕੇਸਰੀ ਝੰਡੇ ਤੇ ਥੱਲੇ ਆ ਬਾਈ ਅਸੀਂ ਕੇਸਰੀ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕਿਆ ਉਹ ਹਾਜ਼ਰ ਨਾਜ਼ਰ ਕਰਕੇ ਆਇਆ ਕਿਸੇ ਝੰਡੇ ਦੇ ਥੱਲੇ ਨਹੀਂ ਅਸੀਂ ਠੀਕ ਆ ਸਾਡਾ ਜੂਥ ਸਾਰਾ ਦੇਖ ਲਓ ਬਾਈ ਕਿਸੇ ਝੰਡੇ ਥੱਲੇ ਨਹੀਂ ਬਾਕੀ ਇੱਕ ਵਾਰੀ ਅੱਜ ਇਹਨਾਂ ਨਾਲ ਲਿਖਤੀ ਰੂਪ ਲੈ ਲੈਣਾ ਠੀਕ ਆ ਜੇ ਲਿਖਤੀ ਲਾਸਟ ਵਾਰੀ ਉਹ ਵੀ ਜੇ ਪੱਕੀ ਤੌਰ ਤੇ ਜੇ ਲਿਖਤੀ ਦਿੱਤਾ ਠੀਕ ਆ ਨਹੀਂ ਤਾਂ ਅੱਜ ਪਟਾਂਗੇ ਜੇ ਲਿਖਤੀ ਰੂਪ ਦੇ ਦਾ ਫਿਰ ਬਾਈ 21 ਤਰੀਕ ਨੂੰ 11 ਵਜੇ ਸਾਨੂੰ ਰੋਕ ਕੇ ਆਉਣਾ ਫਿਰ ਫਿਰ ਲਓ ਜੀ ਮੈਂ ਤਾਂ ਮੁੜਾਂਗੇ ਤੁਸੀਂ ਨੌਜਵਾਨਾਂ ਦੀ ਜਿਹੜੀ ਮੀਟਿੰਗ ਇਹਨਾਂ ਨੇ ਉਰੇ ਕਾ ਦਿਖਾ ਦਿਓ ਸਾਰੀ ਕਰੀ ਆ ਘੱਟੋ ਘੱਟ ਉਰੇ 50-60 ਬੰਦੇ ਮਤਲਬ 100 ਮੁੰਡਾ ਬੈਠਾ ਹੈਗਾ ਤੇ ਇਹਨਾਂ ਦੀ ਮਤਲਬ ਸਹਿਮਤੀ ਇਹ ਹੈ ਇਹ ਕਹਿ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਵੀ ਘੱਟੋ ਘੱਟ ਮੀਟਿੰਗਾਂ ਤੇ ਹੁਣ ਇਹ ਕਹਿੰਦੇ ਵੀ ਸਾਨੂੰ ਲਿਖਤੀ ਰੂਪ 'ਚ ਦੇ ਦੇਣ ਚਾਹੇ 21 ਤਰੀਕ ਨੂੰ ਚਾਹੇ 22 ਤਰੀਕ ਨੂੰ ਇਹੀ ਕਹਿਣਾ ਚਾਹੁੰਦੇ ਨੇ 21 ਤਰੀਕ ਨੂੰ 11 ਵਜੇ
ਅਸੀਂ ਪੱਟ ਦੇਣਾ ਜੀ ਅੱਜ ਲਿਖਤੀ ਰੂਪ ਚ ਦੇਣਗੇ ਠੀਕ ਹੈ ਨਹੀਂ ਅੱਜ ਦੇਣਗੇ ਅੱਜ ਪੱਟਾਂਗੇ ਹਾਂ ਜੇ ਲਿਖਤੀ ਰੂਪ ਚ ਅੱਜ ਨਾ ਦਾਤਾ ਬਣਾਈ ਅੱਜ ਪੱਟਾਂਗੇ ਹਾਂ ਜੇ ਨਹੀਂ ਤਾਂ ਭਈ ਤੁਹਾਡੀ ਕਿਸਾਨ ਆਗੂਆਂ ਨਾਲ ਗੱਲਬਾਤ ਹੋਈ ਹੈ ਹੁਣ ਹਾਂ ਜੀ ਉਹਨਾਂ ਨੇ ਬੁਲਾਇਆ ਸੀ ਅਸੀਂ ਆਏ ਆ ਉਹਨਾਂ ਨੇ ਮੀਟਿੰਗ ਖੋਸਾ ਸਾਹਿਬ ਨਾਲ ਗੱਲ ਹੋਈ ਹੈ ਅੱਛਾ ਖੋਸਾ ਸਾਹਿਬ ਆਉਣਗੇ ਉਹਨਾਂ ਨਾਲ ਮੀਟਿੰਗ ਰੱਖੀ ਹੈ ਇੱਥੇ ਉਹ ਜੇ ਲਿਖਤੀ ਰੂਪ ਚ ਦੇਣਗੇ ਵੀ ਹਾਂਜੀ ਠੀਕ ਹੈ ਇਸ ਤੋਂ ਬਾਅਦ ਨਹੀਂ ਅਸੀਂ ਟਾਈਮ ਬਤਾਉਂਦੇਗਾ ਅਸੀਂ ਬਾਈ ਕੁਛ ਨਹੀਂ ਕਰਦੇ ਸਾਡਾ ਕਿਹੜਾ ਜੀ ਕਰਦਾ ਬਾਈ ਸਿਰ ਪੜਵਾਲੀਏ ਜਾ ਕੇ ਕਿਹਦੇ ਵਾਸਤੇ ਬੈਠੇ ਅਸੀਂ ਕਿਹਦੇ ਵਾਸਤੇ ਕਰਨ ਦੇ ਦੱਸ ਸਾਰਿਆਂ ਨੂੰ ਨਾਲ ਖੜਨਾ ਚਾਹੀਦਾ ਬਾਈ ਕੋਈ ਸਾਡੇ ਕੋਈ ਮੇਰੇ ਕੋਲੇ 5 ਕਿੱਲੇ ਜ਼ਮੀਨ ਆ ਮੈਂ ਕੋਈ 100 ਕਿੱਲੇ ਦਾ ਮਾਲਕ ਬੰਦੇ ਕੋਲੇ ਓੜਾ ਵੀ ਜ਼ਮੀਨ ਹੈ ਨਹੀਂ ਆਹ ਲੱਕੀ ਓੜਾ ਵੀ ਜ਼ਮੀਨ ਹੈ ਨਹੀਂ ਕਿਹਦੇ ਕੋਲ ਮੈਂ ਕਾਹਤੋਂ ਆਇਆ ਮੈਨੂੰ ਕੀ ਲੋੜ ਆ ਯਾਰ ਆਪਦਾ ਟਰੈਕਟਰ ਬਣਾਉਂਦੀ 8 ਲੱਖ ਦਾ ਮੇਰੇ ਕੋਲੇ ਬਾਈ ਓੜਾ ਵੀ ਜ਼ਮੀਨ ਹੈ ਨਹੀਂ ਮੈਂ ਘਰ ਵੀ ਮੈਂ ਬਾਈ ਮੇਰਾ ਕਿਰਾਏ ਤੇ ਆ ਠੀਕ ਆ ਮੈਨੂੰ ਕੀ ਲੋੜ ਆ ਯਾਰ ਜੇ ਇੱਥੇ ਮੈਂ ਮਰ ਗਿਆ ਮੇਰਾ ਘਰ ਤਾਂ ਮੇਰੇ ਸਾਰੇ ਚੱਲਦਾ ਸਾਰਾ ਸਹੀ ਗੱਲ ਹੈ ਠੀਕ ਆ ਮੈਨੂੰ ਕੀ ਲੋੜ ਆ ਮੇਰੀਆਂ ਵੀਡੀਓ ਕਈ ਕਹਿੰਦੇ ਸੀਗੇ ਨਾ ਵੀਡੀਓ ਮਰਾਇਆ ਵੀਡੀਓ ਤਾਂ ਮੇਰੀਆਂ ਘਰੇ ਵੀ ਚੱਲੀ ਜਾਂਦੀਆਂ ਮੈਂ ਤਾਂ 2-4 ਹਜ਼ਾਰ ਦਾ ਟਰੈਕਟਰ ਤੇ ਸਮਾਨ ਲਾ ਦਿੰਦਾ ਬਾਈ 1-2 ਲੱਖ ਵੀਡੀਓ ਆ ਜਾਂਦੇ ਆ ਮੈਨੂੰ ਕੀ ਲੋੜ ਆ ਇੱਥੇ ਆਉਣ ਦੀ ਮੈਂ ਤਾਂ ਬਾਈ ਸਾਰਾ ਮੇਰਾ ਜਜ਼ਬਾ ਵਾ ਮੈਂ ਤਾਂ ਮਾਰ ਮਿਟਣ ਲਈ ਤਿਆਰ ਆ ਜੇ ਮਰ ਵੀ ਗਏ ਫੇਰ ਵੀ ਕੋਈ ਚੱਕਰ ਨਹੀਂ ਪਰ ਬਾਈ ਖੜੋ ਤਾਂ ਸਹੀ ਨਾਲ ਸਾਡੇ ਨਾਲ ਗੱਲ ਤਾਂ ਕਰੋ ਯਾਰ ਆਪਣੇ ਬੰਦੇ ਮੁੱਲ ਮਰੇ ਬਾਅਦ ਪਾਉਂਦੇ ਆ ਮਰੇ ਬਾਅਦ ਕਹਿੰਦੇ 2 ਵਜੇ ਆਉਂਗਾ ਪਰ 2 ਵਜੇ ਉਰੇ ਉਹ ਆਉਂਦਾ ਨਹੀਂ ਹੈਗਾ ਖੋਸਾ ਤੁਹਾਡੇ ਨਵੀਂ ਆ ਖੋਸਾ ਉਰੇ ਆਉਂਦਾ ਨਹੀਂ ਹੈਗਾ 2 ਵਜੇ ਇੱਥੇ ਨਹੀਂ ਨਾਰੇ ਲਾਰੇ ਲਾਰੇ ਲਾਈਨ ਦੇ ਉਰੇ ਆਉਂਦਾ ਨਹੀਂ ਹੈਗਾ ਕੋਈ ਨਹੀਂ ਬਾਈ ਮੀਟਿੰਗ ਰੱਖੀ ਆ ਤੁਹਾਨੂੰ ਸੱਦਾਂਗੇ 2 ਵਜੇ ਹੁਣ ਇੱਕ ਵਾਰੀ ਕੁਝ ਨਹੀਂ ਲਿਖੀ ਰੂਪ ਚ ਲਵਾਂਗੇ ਉਹਨਾਂ ਤੋਂ ਬਸ ਇੰਨੀ ਗੱਲ ਹੀ ਠੀਕ ਹੈ ਲੈਕੀ ਪੱਟਾਂਗੇ ਨਹੀਂ ਤਾਂ ਫਿਰ 11 ਵਜੇ ਜਿ ਨਾ 21 ਉੱਕੀ ਨੂੰ ਨਹੀਂ ਬਾਈ ਉਹਦਾ ਬਹੁਤ ਚੱਲ ਬੇਸੀ